वाहिगुरु जी का खालसा, वाहिगुरु जी की फतेह। असी इस वक्त पहुँचे हाँ सरपंच सरदार नरेंद्र सिंह हुंदल एडवोकेट, सन ऑफ सरदार नारायण सिंह एडवोकेट, पिंड हरदो थला हलका ब्लाक दसूहा जिला हुशियारपुर के निवासां ते बैठे हाँ। असी सरपंच साहब नूं मिले जो कि तीसरी बारी अपने सरपंची की सेवा निभा रहे हैं। आओ आपां सरपंच साहब नूं मिल के उन्हां दे मूहों उन्हां कोलों सुनते हैं कि तीसरी बार सरपंच बनने तो बाद अपने पिंड वासियों का अपने वोटर सपोर्टर का किवें धन्नवाद करते हैं। मैं पिंड हरदोथला का तीजी वारी सरपंच इलैक्ट होया। मैं अपने पिंड के वोटर का सपोर्टर का बहुत धन्नवादी हाँ जिन्होंने मैनू सरपंची का मान बख्शिया। मैं उन्होंने वाद जो मैं अपनी इलैक्शन दौरान अपने पिंड वासियों वादे किए थे मैं तन मन धन वो पूरे करन दा पंजाब सरकार की सहायता नाल पूरा अपने वालों जो लावांगा पूरा कोशिश करांगा। तुसीं सरपंच बनने तो बाद अपने पिंड के कि सुपने लैके आए थे जिदे नाल तुसीं अपने पिंड वासियों नूं अगे लैके जाना चाहते जे? मैं सब तो पहला तो जिनी गरीब जनता के समार्ट कार्ड सीगे जो पंजाब सरकार दीआं सहूलतां प्राप्त करते थे जिन्हां पास नहीं सी उन्होंने फार्म भर के महकमे दिते आ जिन्हें कुछ बन गया बाकी कुछ साढ़े अजे तीन बकाया रेंदे आ। बाकी विधवा पेंशन का तीन चार साढ़े केस है वो लवाए, बुढ़ापा पेंशन के भी तीन चार केस से छोटा पिंड करके वह भी मतलब कंप्लीट हो गए। मैं अपने घरों किसी भी अपने पिंड के तीवीं आदमी भैन भरा कभी निराश नहीं होता। जदों लॉकडाउन शुरू होया तो असी अपने घर अपने बेटे का जन्मदिन से 2,000 की समग्री राशन नहीं वंडिया सीगा तो कोई होर पार्टी नहीं सी। जो तुसी पिंड च विचरदे जे तुसी एक सरपंच दी होंद नाल जां एक अहुदेदार दे तौर ते कि जां एक सेवादार दे तौर ते पिंड च विचरदे जे? देखो जी मैं पिंड दे गुरद्वारा सिंह सभा दा वी प्रधान लंबे समय तो कंटिन्यू मेरे पिंड वासियां नूं मेरे ते कोई हुण तक कोई शिकायत नहीं। जो काम हो रहा उन्हें सलाहना हो रहा जिहड़े मेरे तों वड्डी उमर दे मेरे ताए चाचे आ जां भरा वा जां मेरे तों छोटे मेरे उमर तों जिहड़े मेरे नाल मैंबर बणे आ सारे सलाह नाल हर काम जिहड़ा सारे सलाह नाल कर रहे। तो सरपंच साहब तुसी अपने पिंड विच की पंजाब सरकार जां सेंटर सरकार तो आने वाली सारिया सहूलत अपने पिंड वासियों प्रोवाइड करवा चुके जे कि जां हाले कुछ लोग उन्हां सहूलतों तो वांझे आ? कुछ लोग जिहड़ा राशन कार्ड बन जिन्हां पास नहीं गए उन्होंने अपलाई किए तो कोई मतलब महकमा ध्यान नहीं दे रहा इस करके थोड़े जे 25-30 घर जिहड़े कुछ नाराज आ उन्हां दी असीं माली सहायता कुछ गाहे बगाहे करते रहने आप खुद। मैं मगर लगा वा महकमे के नाल मेरी टीम पूरी होंगी पंचायत कोशिश साड़ी यह आ 3-4 महीने 31 मार्च तो बाद जो फाइनैशियल ईयर चलना वो अं काम पूरा कर। तो सरपंच साहब तुसी अपने पिंड के विकास कर लगे चाहे पंजाब ज सेंटर सरकार ज अपने पंजाब सरकार दियाँ जो आने वाली सहूलत होंगे उन्होंने पिंड प्रोवाइड कर लगे कभी तुम जात पात अमीर गरीब ज पार्टी पक्ष किया हो कि हमेशा निरपक्ष होकर सेवा करते जे? देखो जी ये तो परमात्मा जानता जा मेरा मन जानता मैं अज तक किसी भी वोट पाई या नहीं पाई के हिसाब न कोई पक्षपात नहीं किया कोई जात बरादरी का पक्षपात नहीं किया। मैं जो पिंड की पंचायत का ऐतका काम शुरू किया सारे तो पहला SC BC क्लास के जिन्हें साढ़े काम से कराए वो किड़े मेन मुद्दे है जे मेन सुपने कि जोड़े तो हाले कुछ चीज़ों अधूरे रख दया ने? देखो मैं MLA साहब मिक्की डोगरा का बहुत धन्यवादी हाँ वो साडा बहुत साथ दे रहे सानू जिन्नी भी अं जाने खिड़े मत्थे मिलते साड़ी गल सुन दे। इस वे साड़ी हुण पिंड की मुख्य डिमांड सी भी सानू घट्टो घट 10 लाख रुपया गंदे नाले दे निकास गंदा नाला बनाने लई गंदे पानी दे निकास लई सानू 10 लाख रुपया मिले 2.25 किलोमीटर का लंबाई आ जिहड़ा अं वह बना के तो पिंड नूं स्वच्छ पंजाब का ना दे सके कि जो साडे किसानां दे नाल नाल आम पब्लिक आम रोजगार के मत्थे एक काले कानून का सेहरा बन्निया गया मोदी सरकार वालों उहदे वास्ते तुसीं की कहना चाहोगे कि जो मोदी सरकार ने किया वह चंगा किया जां माड़ा किया? देखो जी जो मोदी सरकार ने किया इतों माड़ा मेरी 65 साल की उम्र में किसी MLA ने किसी मिनिस्टर ने किसी चीफ मिनिस्टर ने किसी प्राइम मिनिस्टर ने नहीं किया। यह काले कानून जिहड़ा बगैर किसानां दी सहमति नाल बनाए गए आ ये किसानी मोर्चा जिहड़ा साडे दिल्ली के बॉर्डर से ला के किसान बैठे 3 वारी मैं आप खुद जा चुका जिनी सतगुर सेवा वो भी कर चुके हैं। कल भी भारत बंद के 3 घंटे शमूलियत की।
ਇਹ ਕਿਸਾਨੀ ਮੋਰਚਾ ਜਿਹੜਾ ਕਾਲੇ ਕਾਨੂੰਨਾਂ ਦੇ ਖਿਲਾਫ ਲੱਗਾ ਵਾ, ਇਹ ਇਕੱਲੇ ਕਿਸਾਨ ਦਾ ਨਹੀਂ, ਮਜ਼ਦੂਰ ਦਾ, ਆਮ ਜਨਤਾ ਦਾ ਬਣ ਗਿਆ। ਸਾਰੀਆਂ ਸਟੇਟਾਂ 'ਚੋਂ ਆਪਣੇ ਹਿਸਾਬ ਨਾਲ ਜਿੰਨੇ ਵੀ ਕਿਸਾਨ, ਜ਼ਿਮੀਂਦਾਰ, ਮਜ਼ਦੂਰ, ਸਾਹਿਤਕਾਰ, ਪੱਤਰਕਾਰ, ਵਕੀਲ, ਜੱਜ ਇਹ ਸਭ ਆ ਰਹੇ ਆ, ਉਹਨਾਂ ਤੋਂ ਅਸੀਂ ਬਹੁਤ ਖੁਸ਼ ਹਾਂ। 22 ਤਰੀਕ ਨੂੰ ਮੈਂ ਉੱਥੇ ਕਿਸਾਨ ਮੋਰਚੇ ਟਿਕਰੀ 'ਤੇ ਸੀ। ਛਤੀਸ਼ਗੜ੍ਹ ਦਾ ਇੱਕ ਕਿਸਾਨ, 85 ਸਾਲ ਉਹਦੀ ਉਮਰ ਸੀ, ਸਾਨੂੰ ਉਹਦੀ ਬੋਲੀ ਤੋਂ ਘੱਟ ਸਮਝੀ, ਵਿੱਚ ਵਿੱਚ ਹਿੰਦੀ ਬੋਲਦਾ ਤਾਂ ਉਹ ਸਮਝੇ। ਜੇ ਛਤੀਸ਼ਗੜ੍ਹ ਤੱਕ ਤੋਂ ਮਤਲਬ ਕਿਸਾਨ ਮੋਰਚੇ 'ਚ ਹਮਾਇਤ ਆ ਸਕਦੇ ਆ, ਅਤੇ ਇਹ ਜਿਹੜੇ ਮੁਖਾਲਫਤ ਕਰਦੇ ਇਹਨਾਂ ਨੂੰ ਕਿਸਾਨ ਮੋਰਚੇ ਦੀ ਨਾਲ ਚੱਲਣਾ ਚਾਹੀਦਾ। ਅਤੇ ਸਰਪੰਚ ਸਾਹਿਬ, ਲਾਸਟ ਤੁਸੀਂ ਸਾਡੇ ਚੈਨਲ ਰਾਹੀਂ, ਸਾਡੇ ਕੈਮਰੇ ਰਾਹੀਂ ਆਪਣੇ ਪਿੰਡ ਵਾਸੀਆਂ ਨੂੰ, ਆਪਣੇ MLA ਸਾਹਿਬ, ਆਪਣੇ ਤੁਸੀਂ ਪੰਜਾਬ ਵਾਸੀਆਂ ਨੂੰ, ਆਪਣੇ ਵੋਟਰਾਂ ਸਪੋਟਰਾਂ ਨੂੰ ਕੋਈ ਸੁਨੇਹਾ ਦੇਣਾ ਚਾਹੋ, ਉਹਨਾਂ ਦਾ ਧੰਨਵਾਦ ਕਰਨਾ ਚਾਹੋ, ਤੁਸੀਂ ਕਰ ਸਕਦੇ ਜੇ। ਮੇਰੇ ਵੀਰ ਨੇ ਬਹੁਤ ਵਧੀਆ ਸਵਾਲ ਪੁੱਛੇ ਆ, ਅਤੇ ਬੋਲ ਬਾਣੀ ਤੋਂ ਵੀ ਮੈਨੂੰ ਬਹੁਤ ਵਧੀਆ ਲੱਗਾ ਵਾ। ਮੈਂ ਇਹੋ ਆਸ ਰੱਖਾਂਗਾ ਵੀ ਜੇ ਤੁਸੀਂ ਕਿਸੇ ਮਤਲਬ ਗਰੀਬ ਜਨਤਾ ਦੀ ਆਵਾਜ਼ ਪੰਜਾਬ ਸਰਕਾਰ ਤੱਕ ਪਹੁੰਚਾਉਣੀ ਹੈ ਜਾਂ ਹਿੰਦੁਸਤਾਨ ਤੱਕ ਪਹੁੰਚਾਉਣੀ ਆ, ਇਹ ਕੰਮ ਕੰਟੀਨਿਊ ਜਾਰੀ ਰੱਖਿਓ। ਮੈਂ ਆਪਣੇ ਪਿੰਡ ਦੀ ਬਿਹਤਰੀ ਜੋ ਵੀ ਕਰ ਸਕੂੰਗਾ ਤੁਹਾਡੇ ਮੀਡੀਆ ਰਾਹੀਂ ਜਾਂ ਮੈਂ ਆਪਣੇ ਸੋਰਸ ਤੋਂ ਕਰਾਂਗਾ, ਹਰ ਹਾਲਤ 'ਚ ਕਰਾਂਗਾ, ਜੰਗ ਜਿੱਤਾਂਗੇ, ਲੜਾਈ ਜਾਰੀ ਰੱਖਾਂ। ਇਹ ਸੀ ਸਾਡੇ ਨਾਲ ਸਰਪੰਚ ਸਰਦਾਰ ਨਰਿੰਦਰ ਸਿੰਘ, ਸਨ ਆਫ ਸਰਦਾਰ ਨਰਾਇਣ ਸਿੰਘ। ਸਰਪੰਚ ਸਾਹਿਬ ਨੇ ਆਪਣੀ ਤੀਸਰੀ ਵਾਰੀ ਟਰਮ ਦੇ ਵਿੱਚ ਵੀ ਪਿੰਡ ਵਾਸੀਆਂ ਨੂੰ ਜੋ ਯਕੀਨ ਦਵਾਇਆ ਸੀ ਉਹਨਾਂ ਯਕੀਨਾਂ ਦੇ ਪੂਰਾ ਖਰੇ ਉੱਤਰ ਰਹੇ ਨੇ। ਉਹਨਾਂ ਨੇ ਆਪਣੇ ਪਿੰਡ ਵਾਸੀਆਂ ਦੀ ਹਰ ਮੁਸ਼ਕਲ ਨੂੰ ਦੂਰ ਕਰਨ ਵਿੱਚ ਦਿਨ ਰਾਤ ਲੱਗੇ ਹੋਏ ਨੇ, ਅਤੇ ਆਪਣੇ ਪਿੰਡ ਵਾਸੀਆਂ ਦੀਆਂ ਹਰ ਮੁਸ਼ਕਲ ਨੂੰ ਆਪਣੀ ਮੁਸ਼ਕਲ ਸਮਝ ਕੇ ਹੱਲ ਕੀਤਾ। ਅਸੀਂ ਸਰਪੰਚ ਸਾਹਿਬ ਨੂੰ ਆਹੀ ਕਹਾਂਗੇ ਕਿ ਸਰਪੰਚ ਸਾਹਿਬ ਜਿਵੇਂ ਤੁਸੀਂ ਆਪਣੇ ਪਿੰਡ ਵਿੱਚ ਲੱਗੇ ਹੋ ਇਵੇਂ ਹੀ ਲੱਗੇ ਰਹੋ, ਜਿਵੇਂ ਪਿੰਡ ਵਾਸੀਆਂ ਦੇ ਸੇਵਾ ਕਰ ਰਹੇ ਇੱਦਾਂ ਹੀ ਕਰਦੇ ਰਹੋ, ਜਿਵੇਂ ਪਿੰਡ ਵਾਸੀਆਂ ਦਿਲਾਂ 'ਚ ਵਸੇ ਹੋ ਉਹਨਾਂ ਦੀਆਂ ਹਰ ਮੁਸ਼ਕਲਾਂ ਤੁਸੀਂ ਆਪਣੀ ਮੁਸ਼ਕਲ ਸਮਝ ਕੇ ਹੱਲ ਕਰਦੇ ਜੇ, ਇੱਦਾਂ ਤੁਹਾਡਾ ਗਾਂਵ ਵੀ ਪਿਆਰ ਦਾ ਸਤਿਕਾਰ ਚੱਲਦਾ ਰਹੇ, ਇੱਦਾਂ ਤੁਹਾਡਾ ਭਾਈਚਾਰਾ ਚੱਲਦਾ ਰਹੇ। ਇੰਨਾ ਕੁਛ ਕਹਿੰਦਾ ਹੋਇਆ ਮੈਂ ਰਿਪੋਰਟਰ ਜਸਵੀਰ ਸਿੰਘ, ਕੈਮਰਾਮੈਨ ਹਰਮਨਦੀਪ ਦੇ ਨਾਲ, ਬਣੇ ਰਹੋ ਸਾਡੇ ਨਾਲ ਅਗਲੀ ਵੀਡੀਓ ਦੇ ਲਈ। ਜਲਦ ਮਿਲਦੇ ਤੁਹਾਨੂੰ ਅਗਲੇ ਪਿੰਡ, ਅਗਲੇ ਸਰਪੰਚ ਸਾਹਿਬ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਹਰਦੋ ਥੱਲਾ, ਹਲਕਾ ਅਤੇ ਬਲਾਕ ਦਸੂਹਾ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਖੜ੍ਹੇ ਹਾਂ ਕਿ ਜੋ ਗੁਰੂ ਘਰ ਦੇ ਬਿਲਕੁਲ ਸਾਹਮਣੇ ਚੌਂਕ ਦੇ ਵਿੱਚ ਖੜ੍ਹੇ ਹਾਂ। ਉੱਥੇ ਸਰਪੰਚ ਸਾਹਿਬ ਨੇ ਆਪਣੇ ਪਿੰਡ ਦਾ ਉਹ ਗਲੀਆਂ ਦਾ ਵਿਕਾਸ ਕਰਾਇਆ ਕਿ ਜਿੱਥੇ ਕਾਫ਼ੀ ਲੰਬੇ ਸਮੇਂ ਤੋਂ ਅਧੂਰਾ ਵਿਕਾਸ ਚੱਲਦਾ ਆ ਰਿਹਾ। ਆਓ ਆਪਾਂ ਸਰਪੰਚ ਸਾਹਿਬ ਨੂੰ ਮਿਲ ਕੇ ਉਹਨਾਂ ਦੇ ਮੂੰਹੋਂ ਸੁਣਦੇ ਹਾਂ ਕਿ ਉਹਨਾਂ ਨੇ ਪਿੰਡ ਦਾ ਜੋ ਵਿਕਾਸ ਕਰਵਾਇਆ, ਕਿ ਤੀਜੀ ਵਾਰੀ ਸਰਪੰਚ ਬਣੇ, ਤੀਜੀ ਵਾਰੀ ਸਰਪੰਚ ਬਣਨ ਤੋਂ ਬਾਅਦ ਵੀ ਉਹਨਾਂ ਆਪਣੇ ਪਿੰਡ ਦੇ ਉਹ ਵਿਕਾਸ ਕਰਵਾਏ ਕਿ ਜਿਹੜੇ ਕਾਫ਼ੀ ਲੰਬੇ ਸਮੇਂ ਤੋਂ ਜਿਹੜੇ ਸਰਪੰਚਾਂ ਨੇ ਨਹੀਂ ਸੀ ਕੀਤੇ ਕੰਮ, ਉਹ ਵੀ ਉਹਨਾਂ ਕਰਵਾ ਛੱਡੇ। ਹਾਂਜੀ ਸਰਪੰਚ ਸਾਹਿਬ, ਆਪਣੇ ਪਿੰਡ ਵਿੱਚ ਜਿਹੜਾ ਤੁਸੀਂ ਆ ਜਿੱਥੇ ਆਪਾਂ ਖੜ੍ਹੇ ਗੁਰਦੁਆਰਾ ਸਾਹਿਬ ਦੇ ਚੌਂਕ 'ਚ, ਇਹ ਚੌਂਕ ਦਾ ਤੁਸੀਂ ਜਦੋਂ ਨਿਰਮਾਣ ਕੀਤਾ ਇਹਦਾ ਪਹਿਲਾਂ ਹਾਲਾਤ ਕਿਵੇਂ ਦੇ ਸੀ? ਇੱਥੇ ਜਦੋਂ ਮੈਂ 1992 'ਚ ਫਸਟ ਟਾਈਮ ਸਰਪੰਚ ਬਣਿਆ ਸੀ, ਉਹ 25,000 ਦੀ ਗ੍ਰਾਂਟ ਨਾਲ ਮੈਂ ਇੱਥੇ ਪ੍ਰੀਮਿਕਸ ਪਵਾਈ। ਉਦੋਂ ਬਾਅਦ ਹੁਣ ਵੇਖ ਲਓ ਵੀ 30-32 ਸਾਲ ਬਾਅਦ ਇਹ ਦੁਬਾਰਾ ਵਾਰੀ ਆਈ ਆ, ਅਤੇ ਆਹ ਪਿਛਲੇ ਮਹੀਨੇ ਫਰਵਰੀ ਦੇ ਵਿੱਚ ਮੈਂ ਇਹ 3 ਗਲੀਆਂ ਦਾ ਕੰਮ ਗੁਰਦੁਆਰਾ ਸਾਹਿਬ ਦੇ ਅੱਗੇ ਗੰਦ ਕੱਢਿਆ, ਕੰਪਲੀਟ ਕਰਾਇਆ। ਮਤਲਬ ਗੁਰਦੁਆਰੇ ਦਾ ਤੁਸੀਂ ਜੋ ਵਾ ਇੱਕ ਲੋਕਾਂ ਦਾ ਆਉਣਾ ਜਾਣਾ ਸੁਖਾਲਾ ਕਰਤਾ। ਸੁਖਾਲਾ ਹੋ ਗਿਆ, ਅੱਧੀ ਰਾਤ ਵੀ ਉੱਠ ਕੇ 4 ਵਜੇ ਉੱਠ ਕੇ ਸੰਗਤ ਆਉਂਦੀ ਆ, ਉਹਨਾਂ ਬਾਅਦ ਸਮਝ ਲਓ ਵੀ ਅੱਖਾਂ ਮੀਟ ਕੇ ਆ ਜਾਂਦੀ ਅਤੇ ਅੱਖਾਂ ਮੀਟ ਕੇ ਚੱਲ ਜਾਂਦੀ। ਅਤੇ ਮਤਲਬ ਹੁਣ ਲੋਕਾਂ ਦਾ ਆਉਣਾ ਜਾਣਾ ਲੋਕਾਂ ਨੂੰ ਵਧੀਆ ਲੱਗਦਾ? ਸੁਖਾਲਾ ਹੋ ਗਿਆ। ਪਹਿਲਾਂ ਕਿਵੇਂ ਦਾ ਲੱਗਦਾ ਸੀ ਜਿਹੜੇ ਲੋਕ ਗੁਰੂ ਘਰ? ਪਹਿਲਾਂ ਅੱਖਾਂ 'ਚ ਲੋਕ ਆਪਣੇ ਘਰਾਂ ਨੂੰ ਟਾਰਚਾਂ ਲੈ ਕੇ ਜਾਂਦੇ, ਖੱਡੇ ਪਏ ਸੀਗੇ, ਬੀਬੀਆਂ ਜਿਹੜੀਆਂ ਓਲਡ ਏਜ ਬੀਬੀਆਂ ਨੇ, ਮੈਨੂੰ ਕਈ ਵਾਰੀ ਕਿਹਾ, ਮੈਂ ਕਿਹਾ ਵੀ ਮੇਰੀ ਵਾਰੀ ਆਉਣ ਤੋਂ ਮੈਂ ਸਾਰਿਆਂ ਨੂੰ ਪਹਿਲਾਂ ਇਹ ਗੰਦ ਕੱਢਾਂਗਾ, ਕੱਢਿਆ। ਹਰਦੋ ਥੱਲਾ ਦੇ ਵਿੱਚ ਆਪਾਂ ਜਿੱਥੇ ਖੜ੍ਹੇ ਹਾਂ, ਇਹ ਜਿਹੜੀ ਗਲੀ ਦਾ ਵਿਕਾਸ ਕੀਤਾ ਕਿੰਨੇ ਕਰਵਾਇਆ? ਇਹ ਨਰਿੰਦਰ ਸਿੰਘ ਜੀ, ਸਰਪੰਚ ਸਾਹਿਬ ਨਰਿੰਦਰ ਸਿੰਘ ਜੀ। ਅਤੇ ਜੋ ਨਰਿੰਦਰ ਸਿੰਘ ਜੀ ਨੇ ਪਿੰਡ ਦਾ ਵਿਕਾਸ ਕਰਿਆ, ਤੁਹਾਡੀਆਂ ਗਲੀਆਂ ਬਣਾਈਆਂ, ਗਲੀਆਂ ਬਣਨ ਤੋਂ ਪਹਿਲਾਂ ਕਿਵੇਂ ਦੀ ਕੰਡੀਸ਼ਨ ਸੀ, ਕਿਵੇਂ ਦੇ ਹਾਲਾਤ ਸੀ ਗਲੀਆਂ ਦੇ? ਇਹ ਗਲੀ ਦੇ ਵਿੱਚ ਬਹੁਤ ਮਾੜਾ ਹਾਲਤ ਸੀਗੀ ਜੀ, ਠੀਕ ਹੈ ਜੀ। ਇਹਦੇ ਵਿੱਚ ਨਿਆਣੇ ਵੀ ਨਹੀਂ ਲੰਘ ਸਕਦੇ ਜੀ, ਇੰਨਾ ਬੁਰਾ ਹਾਲ ਸੀ ਜੀ। ਇਹ ਚਰਚ ਹੈਗਾ ਆ, ਇੱਥੇ ਵੀ ਸੰਗਤ ਜਿਹੜੀ ਆਉਂਦੀ ਸੀ ਨਾ, ਉਹਦੇ ਚੁੱਕ ਕੇ ਅੰਦਰ ਨੂੰ ਲੰਘਦੀ ਸੀ, ਇੰਨਾ ਬੁਰਾ ਹਾਲ ਸੀ। ਅਤੇ ਹੁਣ ਜਿਹੜਾ ਸਰਪੰਚ ਸਾਹਿਬ ਨੇ ਆ ਗਲੀਆਂ ਬਣਾਈਆਂ ਵਾ, ਪਿੰਡ ਦਾ ਵਿਕਾਸ ਕੀਤਾ, ਹੁਣ ਤੁਹਾਨੂੰ ਕਿਵੇਂ ਲੱਗਦਾ, ਮਹਿਸੂਸ ਹੁੰਦਾ? ਹੁਣ ਤਾਂ ਸਾਨੂੰ ਬਹੁਤ ਵਧੀਆ ਲੱਗਦਾ ਜੀ, ਰਮਾਨ ਨਾਲ ਮੋਟਰਸਾਈਕਲ ਅੰਦਰ ਜਾਂਦੇ ਆ, ਸਿੱਧੇ ਅੰਦਰ ਜਾਂਦੇ। ਹਾਂਜੀ। ਅਤੇ ਜੋ ਸਰਪੰਚ ਸਾਹਿਬ ਨੇ ਆਪਣੇ ਪਿੰਡ ਦੇ ਵਿਕਾਸ ਕਰਵਾਏ, ਤੁਹਾਡੀਆਂ ਮੁਸ਼ਕਲਾਂ ਦੂਰ ਕੀਤੀਆਂ, ਕਿਵੇਂ ਦਾ ਮਹਿਸੂਸ ਹੁੰਦਾ? ਬਹੁਤ ਵਧੀਆ। ਅਤੇ ਤੁਹਾਨੂੰ ਸਰਪੰਚ ਸਾਹਿਬ 'ਤੇ ਕਿੰਨਾ ਮਾਣ ਆ ਅੱਜ ਦੇ ਟਾਈਮ ਦੇ ਵਿੱਚ? ਬਹੁਤ ਜ਼ਿਆਦਾ ਮਾਣ ਆ। ਅਤੇ ਤੁਸੀਂ ਸਰਪੰਚ ਸਾਹਿਬ ਨੂੰ ਕੀ ਕਹਿਣਾ ਚਾਹੋਗੇ ਕਿ ਜੋ ਉਹਨਾਂ ਪਿੰਡ ਦਾ ਵਿਕਾਸ ਕਰਿਆ, ਚੰਗਾ ਕੀਤਾ ਜਾਂ ਮਾੜਾ ਕੀਤਾ? ਬਹੁਤ ਵਧੀਆ ਕੀਤਾ। ਬਹੁਤ ਵਧੀਆ ਕੀਤਾ। ਅਤੇ ਬਾਕੀ ਜਿਵੇਂ ਹਰ ਪਿੰਡਾਂ ਦੇ ਵਿੱਚ ਇਵੇਂ ਦੇ ਸਰਪੰਚ ਹੋਣੇ ਚਾਹੀਦੇ ਕਿ ਜਾਂ ਨਹੀਂ ਹੋਣੇ ਚਾਹੀਦੇ? ਇਵੇਂ ਦੇ ਹੋਣੇ ਚਾਹੀਦੇ ਆ। ਬਾਬਾ ਜੀ ਕੀ ਨਾਮ ਕੀ ਆਪਣਾ ਜੀ? ਤਰਸੇਮ ਲਾਲ ਜੀ। ਤਰਸੇਮ ਲਾਲ, ਤਰਸੇਮ ਲਾਲ ਜੀ, ਆਪਾਂ ਜਿੱਥੇ ਆ ਖੜੇ ਆ, ਆ ਕਿਹੜਾ ਮਹੱਲਾ ਪੈਂਦਾ ਵਾ? ਈਸਾਈ ਮਹੱਲਾ, ਮਤਲਬ ਕ੍ਰਿਸਚਨ ਕਲੋਨੀ ਪੈਂਦੀ ਆਪਣੀ। ਤੇ ਅੱਜ ਗਲੀ ਦੇ ਵਿੱਚ ਅੜ ਖੜੇ ਆ, ਇਹ ਗਲੀ ਦਾ ਵਿਕਾਸ ਕਿੰਨੇ ਕਰਵਾਇਆ ਵਾ? ਸਰਪੰਚ ਸਾਹਿਬ ਨੇ। ਤਾਂ ਜਦੋਂ ਗਲੀ ਨਹੀਂ ਸੀ ਬਣੀ, ਉਸ ਤੋਂ ਪਹਿਲਾਂ ਗਲੀ ਦੀ ਕਿਵੇਂ ਦੀ ਹਾਲਾਤ ਸੀ? ਮਾੜੇ ਸੀ। ਮਾੜੇ ਸੀ, ਤੇ ਹੁਣ ਕਿਵੇਂ ਦੇ ਆ?
ਵਧੀਆ ਤੇ ਪਹਿਲਾਂ ਜਦੋਂ ਤੁਸੀਂ ਗਲੀ ਚ ਆਉਂਦੇ ਜਾਂਦੇ ਸੀ ਲੰਘਦੇ ਸੀ ਉਦੋਂ ਕਿਵੇਂ ਦਾ ਲੱਗਦਾ ਸੀ ਉਦੋਂ ਔਖਾ ਹੁੰਦਾ ਸੀ ਹਾਂਜੀ ਹਲਿਆ ਪਿੰਡ ਦੇ ਰਹਿਣ ਵਾਲੇ ਹਾਂਜੀ ਤੇ ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਰਹਿੰਦਿਆਂ ਨੂੰ ਸਾਨੂੰ ਕਾਫੀ ਸਾਲ ਹੋ ਗਏ ਇੱਥੇ ਰਹਿੰਦੇ ਕਾਫੀ ਸਾਲ ਹੋ ਗਏ ਤੇ ਆ ਜਿਹੜੇ ਪਿੰਡ ਦਾ ਇਹ ਗਲੀਆਂ ਬਣਾਈਆਂ ਵਾ ਨਾਲੀਆਂ ਦਾ ਜਾਂ ਪਿੰਡ ਦਾ ਵਿਕਾਸ ਕੀਤਾ ਕਿੰਨੇ ਕਰਵਾਇਆ ਨਰਿੰਦਰ ਅੰਕਲ ਜੀ ਨਰਿੰਦਰ ਸਰਪੰਚ ਸਾਹਿਬ ਨੇ ਤੇ ਸਰਪੰਚਾਂ ਨੇ ਜੋ ਵਿਕਾਸ ਕਰਿਆ ਤੁਹਾਨੂੰ ਹੁਣ ਪਿੰਡ 'ਚ ਰਹਿਣਾ ਜਾਂ ਪਹਿਲਾਂ ਰਹਿਣਾ ਕਿਵੇਂ ਦਾ ਲੱਗਦਾ ਸੀ ਤੇ ਹੁਣ ਕਿਵੇਂ ਦਾ ਲੱਗਦਾ ਨਹੀਂ ਠੀਕ ਆ ਹੁਣ ਤਾਂ ਅੰਕਲ ਨੇ ਬੜਾ ਕੁਝ ਕਰਵਾਤਾ ਗਲੀਆਂ ਪੱਕੀਆਂ ਕਰਵਾਤੀਆਂ ਸਫਾਈਆਂ ਹੁੰਦੀਆਂ ਪਿੰਡ 'ਚ ਹਰ ਇੱਕ ਚੀਜ਼ ਹੁੰਦੀ ਆ ਤੇ ਹੁਣ ਕਿਵੇਂ ਦਾ ਲੱਗਦਾ ਰਹਿਣਾ ਪਿੰਡ 'ਚ ਬਹੁਤ ਵਧੀਆ ਸਾਡੀ ਗਲੀ 'ਚ ਤੇ ਇੰਨਾ ਚਿੱਕੜ ਪਾਣੀ ਖੜਾ ਹੁੰਦਾ ਸੀ ਨਾ ਬਹੁਤ ਜ਼ਿਆਦਾ ਹੁਣ ਤਾਂ ਬਹੁਤ ਵਧੀਆ ਹੁਣ ਵਧੀਆ ਲੱਗਦਾ ਜੇ ਸਰਪੰਚ ਸੀ ਨਾ ਉਦੋਂ ਵੀ ਬੜੇ ਵਧੀਆ ਕੰਮ ਇਹਨਾਂ ਨੇ ਕੀਤੇ ਅੰਕਲ ਜੀ ਨੇ ਪਹਿਲਾਂ ਜਦੋਂ ਪਹਿਲਾਂ ਪਿੰਡ 'ਚ ਸਰਪੰਚ ਰਹਿ ਚੁੱਕੇ ਆ ਉਦੋਂ ਵੀ ਵਧੀਆ ਕੀਤੇ ਆ ਤੇ ਹੁਣ ਵੀ ਵਧੀਆ ਕਰ ਰਹੇ ਆ ਤੇ ਤੁਸੀਂ ਤੀਜੀ ਵਾਰੀ ਤਾਂ ਹੀ ਸੇਵਾ ਦਾ ਮੌਕਾ ਤੇ ਕਿ ਜੋ ਨਾ ਕੰਮ ਵਧੀਆ ਪਹਿਲਾਂ ਕੀਤੇ ਸੀ ਤੇ ਫੇਰ ਹੀ ਹੁਣ ਹਾਂਜੀ ਹਾਂਜੀ